ਤੁਹਾਨੂੰ ਸੈਲਰੀ ਤੇ ਰੱਖਦੇ ਆ ਹੋਰ ਕਮਿਸ਼ਨ ਜਿੰਨੀ ਮਰਜ਼ੀ ਸੇਲ ਕਰ ਦੋ ਹੈ ਗਿਣ ਕੇ ਮਾਲ ਦਿੱਤਾ ਜਾਂਦਾ ਤੁਹਾਨੂੰ ਦੋ ਫਿਰ ਘੈਂਟ ਜੀ ਕੋਈ ਇਹਨਾਂ ਚੋਂ ਟੇਸਟੀ ਜੀ ਕਿਹੜੀ ਕੁਲਫੀ ਖਾਣੀ ਹੈ ਕੌਣ ਖਾਣਾ ਕੀ ਕੱਪ ਖਾਣਾ ਹੈ ਦੱਸੋ ਮੋੜਾ ਦਿਖਾਈਓ ਕੁਲਫੀ ਕੌਣ ਕੇ ਕੱਪ ਤੁਹਾਡਾ ਇਹ ਕੁਲਫੀ ਹੈ ਵਧੀਆ ਓਕੇ ਇਹ 20 ਵਾਲੀ ਆ ਹਾਂ ਹਾਂ ਹੈ ਕੱਪੜੇ ਇਹ ਕਿੰਨੇ ਵਾਲਾ 30 ਅੱਛਾ ਇੱਕ ਅਬੀ ਵਾਲਾ ਹੈ ਅੱਛਾ ਆ 20 ਵਾਲੇ ਤਾਂ ਦੋ ਕੱਪ ਦੇ ਦਿਓ ਆਪਾਂ ਨੂੰ ਇੱਕ ਵਾਰ ਤਾਂ ਇਹ ਚ ਹੀ ਰੱਖੋ ਲੈ ਕੇ ਜਾਂਦੇ ਆਪਾਂ ਅੱਛਾ ਤੇ ਹੁਣ ਤੁਹਾਨੂੰ ਖਾਣ ਨੂੰ ਦਿਓ ਕੋਈ ਘੈਂਟ ਜੀ ਚੀਜ਼ ਇੱਕ ਆ ਡੱਬੀ ਹੈਗੀ ਇਹ ਕਿੰਨੇ ਦੀ ਆ 25 ਰੁਪਏ ਦੀ ਇਹ ਦਿਓ ਫਿਰ ਦੁੱਧ